ਕੀ ਹਾਲ ਹੈ ਤੁਹਾਡਾ? ਠੀਕ ਹੋ? ਸੇ ਠੀਕ ਹੈ। ਬਸ ਚੌਧਰੀ ਢੇਰ ਸਾਰੇ ਹੋ, ਇਹ ਧਿਆਨ ਰੱਖਿਆ ਹਰ ਬੰਦੀ ਚੌਧਰੀ ਹੈ। ਇਹ ਰੋਡ ਬਣਦਾ ਪਿਆ ਆਪਣਾ ਮੀਆਂ ਵਾਲਾ ਨਾ, ਤੇ ਇਦੋਂ ਕੋਈ ਗੱਡੀ ਲਈ ਆਉਂਦਾ, ਇਦੋਂ ਕੋਈ ਗੱਡੀ ਲਈ ਆਉਂਦਾ, ਉਹਨਾਂ ਮਸਕੀਨਾ ਰਾਹ ਬੰਦ ਕੀਤੇ ਹੈ ਤੇ ਰਾਹ ਕੋਈ ਮੁਤਬਾਦਲ ਇਖਤਿਆਰ ਕਰ ਲਵਿਆ। ਆਲੇ ਦੁਆਲੇ ਪਿੰਡਾਂ ਵਾਲੇ ਵੀ ਜਿਹੜੇ ਬੰਦੇ ਹੋ ਨਾ, ਖੰਮ ਖੁਰਦ ਅਗਲੇ ਪਿਛਲੇ ਪਾਂਡੋਵਾਲ, ਇਹ ਵੀ ਭਾਈ ਮੇਰਾ ਕੋਈ ਮੁਤਬਾਦਲ ਰਾਹ ਇਸਤੇਮਾਲ ਕਰ ਲਵਿਆ। ਇਹਨਾਂ ਮਸਕੀਨਾ ਨਾ ਤੰਗ ਕਰਿਆ। ਸਾਡਾ ਅੱਗੇ 40 ਸਾਲ ਬਾਅਦ ਰੋਡ ਬਣਿਆ, ਜੇ ਬਣ ਗਿਆ ਤੇ ਹੁਣ ਬਣਨ ਦੇ ਵਿਆ ਇਹਦੇ ਉੱਤੋਂ ਮਤੇ ਗੱਡੀਆਂ ਸਕੂਟਰ ਜਾਂ ਡਾਂਗਾ ਲਈ ਹੋਇਆ ਤੁਹਾਡੀ ਦਿੱਤਾ ਹੀ ਕਿਉਂ ਰੋਡ ਬੰਦ ਕੀਤੇ ਆ? ਸਾ ਇੱਥੋਂ ਲੱਗਣਾ ਆਪਣਾ ਨਾ ਕੋਈ ਮਹੀਨਾ ਕੁ ਸਾਰਾ ਮੁਤਬਾਦਲ ਰਾਹ ਇਸਤੇਮਾਲ ਕਰ ਲਵਿਆ। ਤੁਹਾਡੀ ਮਿਹਰਬਾਨੀ, ਅੱਲਾਹ ਪਾਕ ਸਲਾਮਤ ਰੱਖੇ ਤੁਹਾਨੂੰ।